ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਚੱਲੇ ਆਂ ਜੀ ਪਰਮ ਦੇ ਕਜ਼ਨ ਦਾ ਵਿਆਹ। ਅਸੀਂ ਉੱਥੇ ਚੱਲੇ ਆਂ, ਹੁਣ ਤੁਹਾਨੂੰ ਚੱਲ ਕੇ ਉੱਥੇ ਵਿਆਹ ਦਿਖਾਵਾਂਗੇ ਵੀ ਕਿੱਦਾਂ ਦਾ ਵਿਆਹ। ਸਪੈਸ਼ਲੀ ਉਹਨੇ ਵੈਸੇ ਠੰਡ ਸੀਗੀ, ਸਾਡੀ ਸਲਾਹ ਨਹੀਂ ਸੀ ਤੇ ਫਿਰ ਕਹਿੰਦਾ ਨਹੀਂ ਆਂਟੀ ਤੁਹਾਨੂੰ ਜ਼ਰੂਰ ਆਉਣਾ ਪੈਣਾ। ਮੈਂ ਕਿਹਾ ਕੋਈ ਗੱਲ ਨਹੀਂ ਦੇਖਾਂਗੇ। ਕਹਿੰਦਾ ਦੇਖਣਾ ਨਹੀਂ ਹੈਗਾ, ਜ਼ਰੂਰ ਆਉਣਾ। ਹੁਣ ਉਹਨਾਂ ਦੀ ਬਰਾਤ ਚੱਲ ਪਈ ਆ ਤੇ ਉਹਨਾਂ ਦਾ ਮੈਸੇਜ ਆ ਗਿਆ ਵੀ ਆਂਟੀ ਜੀ ਬਰਾਤ ਚੱਲ ਪਈ, ਤੁਸੀਂ ਵੀ ਪਹੁੰਚ ਜਾਓ। ਚਲੋ ਜੀ ਚਲੋ, ਰਾਈਟ ਲੈਫਟ ਰਾਈਟ। लो जी असी पहुंच चुके हैं अपनी लोकेशन ते परमवीर जी के विआह ते पहुंच चुके हैं। हुण असी ते अगे जाके मिलाउने आ तुहानूं परमवीर जी दे नाल। सब तो पहला सानू भूआ जी मिले आ, परमवीर जी भी मिले सीगे, उस बाद च भूआ जी मिले आ। नहीं ये तो वीर जी भी हाँ उधर भी मिलते सीगे। और भूआ जी किवें हो? ठीक ठाक? हाँ जी ठीक ठाक। तुसीं बहुत सोहणे लगदे हो। ਭਤੀਜੇ ਦਾ ਭੂਆ ਕਿਉਂ ਨਹੀਂ ਸਜੂ? ये तो है जी। ਪਰਮ ਨੇ ਤਾਂ ਦੱਸਿਆ ਨਹੀਂ ਵੀ ਸਾਨੂੰ ਵੀ ਕਿੱਦਣ ਵਿਆਹ। ਕੱਲ ਪਹਿਲਾਂ ਮੈਨੂੰ ਕਾਰਡ ਭੇਜਦਾ, ਮੈਂ ਕਾਰਡ ਦੇਖਿਆ ਨਹੀਂ, ਮੈਂ ਕਿਹਾ ਆਪ ਹੀ ਫੋਨ ਕਰੂਗਾ ਨਾ। ਤੇ ਫਿਰ ਪਰਮ ਦਾ ਫੋਨ ਆਇਆ, ਕਹਿੰਦਾ ਆਂਟੀ ਜ਼ਰੂਰ ਆਇਓ। ਮੈਂ ਕਿਹਾ ਕੋਈ ਗੱਲ ਨਹੀਂ ਦੇਖਾਂਗੇ। ਤੇ ਫਿਰ ਮੈਨੂੰ ਕਹਿੰਦਾ ਪੈਲਸ ਤਾਂ ਬਿਲਕੁਲ ਤੁਹਾਡੇ ਨੇੜੇ ਆ। ਮੈਂ ਕਿਹਾ ਕੋਈ ਗੱਲ ਨਹੀਂ ਫਿਰ ਆ ਜਾਾਂਗੇ, ਵੀ ਕਿਹੜੇ ਆਉਣਾ ਔਖਾ ਸੀ। कैसे ना रात दे रंग तमाशे देखते हैं। ਕੁਝ ਪਹਿਲਾਂ ਮੈਂ ਉੱਧਰ ਕੋਈ ਗੰਜੀ ਦੇ ਮੋਬਾਈਲ ਚੋਰੀ ਹੋਣਾ। ਭਾਈ ਸਾਹਮਣੇ ਦੇਖੀ ਮੜੀ ਜੀ ਗੇਟ ਕੱਟੋ ਜੀ, ਰਿਬਨ ਕੱਟ ਦੋ ਜੀ। देखो जी जिवें गीत फेमस होया सीगा कि विआहण गया मुंडा ला के झंडा किरसानी दा, ते अजकल सारे जेडे वीर आ विआह दे टाइम किरसानी दा झंडा ला के जांदे हैगे। ते शायद यही एक मोर्चे दी जिहड़ी सब तो वड्डी सफलता कि ये मोर्चा घर घर पहुँच चुकिया ते इत्थों तक कि लोगों के विआहां तक भी पहुँच चुकिया। जदों भी कोई वीर विआहण जांदा अपनी गड्डी ते किरसानी दा झंडा ला के जरूर जांदा गा।
ਰਾਤ ਨੇ ਰਤਾ ਕਿਸੇ ਨੇ ਨਹੀਂ ਪਾਈ ਥੋੜੀ ਦੇਰੀ ਹੋਈ ਸੀ ਨਾ ਲਾਈ ਹਾਂਜੀ ਹਾਂਜੀ ਉਹ ਦਿਨ ਰਾਜੀ ਮੈਨੇ ਪੌਪਕਾਰਨ ਇਕੱਠੇ ਕਰੇ ਆ ਇੱਕ ਘਰੇ ਮੰਮੀ ਨੇ ਲੈਣ ਲੱਗੇ ਹੋਰ ਦੇਖਦੇ ਮੈਂ ਨਹੀਂ ਆਉਂਗਾ ਕਿ ਨਹੀਂ ਇੱਕ ਘਰੇ ਲੈ ਕੇ ਜਾਣਾ ਹੋਣਾਗਾ ਚਾਚੀ ਜੀ ਹੋਣਾ ਲਈ ਲੈ ਗਿਆ ਠੀਕ ਆ बैग लूट के आए हैं बैग चलो जी, पॉपकॉर्न का बैग ਜਾਂਦੇ ਜਾਂਦੇ ਸਾਰੇ ਜਾਣਿਆਂ ਨੇ ਪੌਪਕਾਰਨ ਦੇ ਲਿਫਾਫੇ ਫੜ ਲਏ ਆ ਤੇ ਹੁਣ ਅਸੀਂ ਚੱਲਦੇ ਆ ਘਰ ਵਾਪਸ चक्का पावांगे ਰਾਜੀ ਵਿਆਹ ਤੇ ਪੌਪਕਾਰਨ ਤੈਨੂੰ ਵਧੀਆ ਲੱਗਦੇ ਆ हां मैं गड्डी च जे राह लंबा वे छोटा ਦੇਖੋ ਡਰਾਈਵਰ ਦਾ